أصحاب البيت ذاكر متابع البيت جناب امداد حسین گندل صاحب آپ مورکھنڈا جو کہ ذکر فضلم صاحب محمد والے محمد بیان فرمائیں گے اور ان کے بعد ذاکر البیت سید غلام رضا شاہ صاحب آپ جنگ جو کہ ذکر فضلم صاحب محمد والے محمد بیان فرمائیں گے التماس شدعا برائے حجت خدا بسم اللہ الرحمن الرحیم اللہم کل ولیک الحجت ابن الحسن صلواتک علیہ وعلی آبائہ فی ہذہ الساعۃ وفی کل ساعۃ ولیا وحافظا وقائدا وناصرا ودلیلا وعینا طویلا یا حمید بحق محمد یا اعلی بحق علی یا فاطر بحق فاطمہ یا محسن بحق الحسن والحسین من کل احسان یا کاشف الکرب عن وجہ الحسین علیہ السلام اکشف کربی و کرب المومنین بحق اخیق الحسین علیہ السلام حسین مظلوم دی ذات مل کے بلند صلوات پڑھو اللہم صلی اللہ محمد صلوات دا پڑھنا عظیم عبادت ہے مل کے بلند آواز نال صلوات پڑھو اللہم صلی اللہ محمد کافی نلو زیادہ بیٹھے ہو اپنے آپ نو تھوڑا محسوس نہیں کرنا مل کے باوز بلند نعرے تکبیر اللہ اکبر زندہ و سلامت رو خالق حقیقی دا نام بلند ہے مل کے باوز بلند نعرے تکبیر اللہ اکبر نعرے رسالت نعرے رسالت نعرے حرامی دی پہچان ہے زباؤں کے بولو حیدری یا علی علیہ السلام حسینیت زندہ باد کافی محنت ہے سین میری دی نام بلند کرنا سے اچھی بولو حسینیت زندہ باد یزیدیت شہدائے کربلا دے قاتلان دے لعنت جناب سیدہ مخدومہ طہرہ بی بی دے دشمنہ دے لعنت عبد الرحمن ابن ملجم ملعون بدین تلانت صلوات آل یاسین تے بلند آواز نال پڑھو دعا ہے کہ تمام مومنین و مومنات دا اس مقدس دربار وچ ٹرایا مالک اللہ اپنے دربار وچ قبول تے منظور فرماوے بانیان دی تھوڑی وچھائی محنت خرچہ خراجات او مالک اللہ اپنے دربار وچ قبول تے منظور فرماوے میرے اللہ واسطہ آل محمد دی عزت و عظمت دا واسطہ اج دی رات دا جنہاں کولو اولاد نہیں اولاد نرینہ عطا فرما جنہاں کولو رزق نہیں رزق حلال عطا فرما حج و زیارات کرنے دی توفیق عطا فرما امام برحق حجت دوران بقیت اللہ امام العصر دا ظہور جلد فرما اپنی دعاؤں دی قبولیت واسطے مل کے صلوات پڑھو اللہم صلی علی محمد و آل کوشش ہے کہ جتنی دیر اس لارعیب اور بے عیب گھرانے دا ذکر کراں جناب دے ذہن اور معیار سماعت دے مطابق پڑھا پچھے گل رہے گی بولن تے بلاون دی کہ نہیں آکھا میرے نال بولو واہ واہ کرو اچے نعرے مارو نہ چنگی گل نہیں جو بندہ حسین مظلوم دے عزادار دی آمد تے شک کرے یقیناً اپنے گھر دی مصروفیات چھوڑ کے رات دے اس وقت اس مقدس دربار وچ ٹرایو اس دا اجر نہ کسے ذاکر دینے نہ ویز نہ خطیب اس دا اجر او عطا کر سی جیندے آستے جیندہ بابا خود عظیمن اٹھدا ہائی میرے دی آواز ایک جنگ تے رکھ یار اس دے بعد لوگ آتے ہیں جو جڑا بندہ مجلس حسین چ نہ بولے بھائی جنو ون قبر چ نہ بول سی نہ میرا بھرا کسی غلط فہمی دا شکار نہ ہو میں اتھم بول چاہے نہ بولو تیری اپنی مرضی دی بات ہے قبر چ ون تن آکھنا پوسی جو علی حق دا امام ہے زندہ سلامت رہو زندہ سلامت رہو ایک کو دا ایک جملہ فضیلت دا
فقط اپنے استاد محترم دی بلندی درجات دی خاطر، کیونکہ پچھلے سال اس مقام تے ڈیوٹی دے گئے، اس دنیا فانی تو ہن دنیا تو چلے گئے بھائی، اللہ رکھے انہوں نے حکم ہا حکم دی تعمیل ہو گئی، انشاءاللہ زندگی باقی تے ملاقات باقی۔ میں گزارش کی تھی ایک دا ایک جملہ فضیلت دا، اس دے بعد چند منٹ ذکر مصحف ممبر اپنے واجب القدر دے حوالے۔ جتنے قدردان تشریف فرماؤ، تیرے اور میرے اٹھویں محمد دا دربار لگا ہوئے، توجہ میرے والے پاس ذکر ہے بھائی، میں گزارش کی تھی تیرے اور میرے اٹھویں محمد دا دربار لگا ہوئے، دربار لوگاں نال بھر ہوئے، یا کہ دربار دے مین دروازے تو ایک بندہ داخل ہوئے، جے آ کے کیتے امام دا سلام، امام دا سلام کرن دے بعد امام دے قدمہ تے ہاتھ رکھیا دے مولا میں نہیں، لوگ ہاتھ جو تھاڑے ناتے حضرت علی ابن ابی طالب علیہ السلام تے ایک انے بندے روٹی دا سوال کیتے، انہاں روٹی دے بدلے چ ایک قطار اٹھا دی دتی، اے مولا اے گل سچ ہے؟ زندہ سلامت رہو۔ امام فرمائیں نے اس سے شک کی کوئی نہیں، امام دے قدمہ تے ہاتھ رکھیا دے مولا پتر اس دے اج میں روٹی دا سوال کردا، میں نے اس بندے دے منگن دا انداز ویکھنا ہے، سائیں دی عطا ویکھنی، میں آدھا بندے دے منگن وچ دیر ہو سکتی ہے، سائیں دی عطا چ دیر ہو ہی نہیں سکتی، عزت رسول دی قسم۔ فضیلت امام معصوم دا آخر جملہ، اس دے بعد چند منٹ ذکر ہے صاحب ممبر اپنے بھائی واجب القدر دے حوالے، عزت رسول دی قسم میں قدمہ تے ہاتھ رکھ کے آدھے مولا میں نے لوگ حد جو تھا دے دادے حضرت علی ابن ابی طالب علیہ السلام تے ہیکن نے بندے روٹی دا سوال کی تو یوں نہ روٹی دے بدلے کتار اٹھا دنیتی، مولا گل سچ ہے؟ امام فرمائیں نے ہائے سوچے شک ہی کوئی نہیں، امام دے قدمہ دے ہاتھ لگ گیا دے مولا وقت پتر اس دے اج میں روٹی دا سوال کردا، جتنے قدر دان تشریف فرما، امام فرمیندن بندے خدا اگر روٹی دا سوال کردا وقت میرے پیروں جو جتی لہا، زندہ سلامت رہو۔ فرمیندن اگر روٹی دا سوال کردا وقت میں رضا دے پیروں جو جتی لہا، اس علاقے لو جتی بھی لیندا کھڑے سچیں نہ کھڑوتے، ادھے میں سنیا اتھوں نبی منگ دے ملیک منگ دے انبیاء کے منگ دے، ادھے کی میں من لما جو تھوں نبی منگ دے، ادھے میں منگ روٹیوں نہ آتا کی تھی پھٹی تے پرانی جتی، اس لئے امام اندھے حد سر ترک پہ فرمیندن بندہ خدا سوچ نہیں ویک من رضا دینا، زندہ سلامت رو۔ جڑے ہاتھ فضیلت امام رضا تے بلند ہومن، اللہ کرے کسے بے غیرت دے محتاج نہ ہومن، آدھے بندے خدا پریشان نہ ہو میں رضا دے پیروں چ جتی لہا، بھیجن پریشانی دا حق بھی رکھدا ہاں، مثال دے طور تے میں ٹریا موڑ کھنڈے چوں، میں ویسا کھائی نادر شاہ اگو جناب ریا کھن تو سفر نے پانچ منٹ، میرا حق تا بندے جو میں پریشان ہوں، میں جو اتنا سفر کر کے آیا جو بھائی اور رفیہ دین جو پانچ منٹ پڑے، عزت رسول دی قسم ان دے ذہن چ ارادہ ایو ہا میں منگ سا روٹی قطار اٹھن دی مل سی، امام دے پیرن چ جتی لا کے بھجن ٹرنا شروع کیتے، اپنے آپ نال گلاں تے کر دے، ادے میں سنیاں جو تھوں نبی منگ دین ملائک منگ دین انبیاء کے منگ دین، ادے کیویں من لواں جو تھوں نبی منگ دین، میں منگی روٹی انہا عطا کی تھی پھٹی دے پرانی جتی، جے میں تو سچو بیٹھو ممبر دی صدی قسم اے سچے نہ ہندا ہا، سامنے ڈٹھے سے ایک بندہ خالی نہیں جندے قطار اٹھان دی، زندہ سلامت رو۔ جنہاں نو گل پہلے علی یاد، امام فرمیندے نا تو جا تے صحیح سوچ نہیں ویکھ من رضا دن، جوانو ٹر دے آندے سچیں دے آندے، یادے میں منگی روٹی انہاں عطا کی تھی پھٹی دے پرانی جتی، اگر بازار وچ لے جاواں اس دی قیمت ہی کوئی نہ پوسی، عزت رسول دی قسم اجے سچیں دا آندا ہا، سامنے ڈٹھے سے ایک بندہ خالی نہیں جندے ہتھ وچ قطار اٹھن دی، کولا کیا دے بندے خدا کیا پاگل ہو گئی ہے، چلا ہو گئی ہے دن پاگل
ਨਾਨ ਜੱਲਾ ਤੇ ਗੋਡਾ ਪੜੇ ਆਪ ਨਾਲ ਗੱਲਾਂ ਕਿਉਂ ਆਦਾ ਕਰਦੇ ਆਦੇ ਮਹਿੰਗੀ ਅੱਠਵੇਂ ਮੁਹੰਮਦ ਦੇ ਦਰਬਾਰ ਚ ਮੈਂ ਸੁਣਿਆ ਉਥੋਂ ਨਬੀ ਮੰਗਦੇ ਮਲੇਕ ਮੰਗਦੇ ਅੰਬੀਆ ਆ ਕੇ ਮੰਗਦੇ ਆਦੇ ਕਿਵੇਂ ਮੰਨ ਲਵਾਂ ਜੋ ਉਥੋਂ ਨਬੀ ਮੰਗਦੇ ਮੈਂ ਮੰਗੀ ਰੋਟੀ ਉਹਨਾਂ ਅਤਾ ਕੀਤੀ ਫੱਟੀ ਤੇ ਫਿਰਾਣੀ ਜੁੱਤੀ ਉਸ ਵੇਲੇ ਬੰਦੇ ਦੇ ਆਲੇ ਪਾਸੇ ਵੇਖ ਆਦੇ ਬੰਦੇ ਖੁਦਾ ਪਰੇਸ਼ਾਨ ਨਾ ਹੋ ਇਹ ਜੁੱਤੀ ਇਮਾਮ ਮੈਨੂੰ ਜਦੇ ਕਤਾਰ ਉੱਠਾਂ ਦੀ ਤੂੰ ਲੈ ਲੈ ਫਰਮੈਂਦੇ ਬੰਦੇ ਖੁਦਾ ਪਰੇਸ਼ਾਨ ਨਾ ਹੋ ਇਹ ਜੁੱਤੀ ਇਮਾਮ ਮੈਨੂੰ ਜਦੇ ਕਤਾਰ ਉੱਠਾਂ ਦੀ ਤੂੰ ਲੈ ਲੈ ਮਿੰਬਰ ਦੀ ਇੱਜ਼ਤ ਦੀ ਕਸਮ ਜੁੱਤੀ ਇਮਾਮ ਨੂੰ ਹਾਨ ਲਾ ਕੇ ਕਤਾਰ ਉੱਠਣ ਦੀ ਦੇਖ ਕੇ ਮੁਤਮਿਨ ਖੜੋ ਖੜੋਤੇ ਅੱਠਵੇਂ ਮੁਹੰਮਦ ਦਾ ਨੌਕਰ ਹਜ਼ਰਤ ਮਾਰੂ ਫਿਕਰ ਖੀ ਬੇਜਨ ਇਮਾਮ ਦੀ ਜੁੱਤੀ ਨੂੰ ਹੰਨ ਲੈ ਇੱਥੇ ਇਸ਼ਾਰਾ ਕਰਨੇ ਜਨਾਬ ਨੂੰ ਵੇਖਣਾ ਚਾਹੁੰਦਾ ਜੋ ਸਮਝ ਆਉਂਦੀ ਹੈ ਕੋਈ ਨਾ ਜਿਤਨੇ ਇੱਜ਼ਤ ਰਸੂਲ ਦੀ ਕਸਮ ਉਸ ਨੇ ਇਮਾਮ ਦੀ ਜੁੱਤੀ ਨੂੰ ਹੰਨ ਲਾ ਕੇ ਆਸਮਾਨ ਵਾਲੇ ਪਾਸੇ ਵੇਖਿਆ ਤੇ ਹੁਣ ਵੇਖਦਾ ਜੋ ਮੈਨੂੰ ਮਲੇਕ ਸਲਾਮ ਕਿਵੇਂ ਨਹੀਂ ਕਰਦੇ ਜ਼ਿੰਦਾ ਸਲਾਮਤ ਰਹੋ ਇਮਾਮ ਦੀ ਜੁੱਤੀ ਚਾ ਕੇ ਟੁਰਨ ਦਾ ਇਰਾਦਾ ਕੀਤੇ ਇਹ ਕੋਲ ਆਖਿਆ ਤੇ ਬੰਦੇ ਖੁਦਾ ਦੱਸਾ ਸਕਦੇ ਇਮਾਮ ਦੇ ਉਸ ਫਰਮਾਨ ਇਮਾਮ ਦੇ ਉਸ ਕੌਲ ਦੀ ਮੈਨੂੰ ਸਮਝ ਨਹੀਂ ਆਈ ਦੱਸਾ ਸਕਦੇ ਜੋ ਇਸ ਮੇ ਰਾਜ਼ ਕਿਆ ਹੈ ਤੂੰ ਜੁੱਤੀ ਲੈਨੇ ਕਤਾਰ ਉੱਠਣ ਦੀ ਦੇਨੇ ਆਂਦਾ ਇਹਦੇ ਚ ਹੋਰ ਰਾਜ਼ ਕੋਈ ਨਹੀਂ ਤੈਨ ਇਸ ਜੁੱਤੀ ਦੀ ਕਦਰ ਕੋਈ ਨਹੀਂ ਮੈਨੂੰ ਇਹਨਾਂ ਉੱਠਾਂ ਦੀ ਕਦਰ ਕੋਈ ਨਹੀਂ ਜ਼ਿੰਦਾ ਸਲਾਮਤ ਰਹੋ ਫਰਮਾਇਨ ਤੈਨ ਇਹਨਾਂ ਉੱਠਣ ਦੀ ਮੈਨੂੰ ਇਹਨਾਂ ਉੱਠਾਂ ਦੀ ਕਦਰ ਕੋਈ ਨਹੀਂ ਬਾਈ ਜਾਨ ਜੁੱਤੀ ਇਮਾਮ ਨੂੰ ਹੰਨ ਲਾ ਕੇ ਟੁਰਦੇ ਹੀ ਆਉਂਦੇ ਮੁਸਕੁਰਾਉਂਦੇ ਹੀ ਆਉਂਦੇ ਇਮਾਮ ਦੇ ਦਰਬਾਰ ਚ ਆ ਕੇ ਇਮਾਮ ਦਾ ਕੀਤੇ ਸਲਾਮ ਸਲਾਮ ਕਰਨ ਦੇ ਬਾਅਦ ਇਮਾਮ ਇਹਦੇ ਆਲੇ ਪਾਸੇ ਵੇਖਿਆ ਦਿਨ ਹੈ ਮਾਰੂਫ ਉਸ ਗਰੀਬ ਨੂੰ ਇਕੱਲਾ ਵੇਖ ਕੇ ਲੁੱਟ ਲਈ ਆਦਮ ਮੌਲਾ ਜੱਲਾ ਜੋ ਹਾ ਉਸ ਨੂੰ ਕਿਆ ਪਤਾ ਜੋ ਅੱਲਾਹ ਦੀ ਸਾਰੀ ਤਾਰਾਇਨ ਇੱਕ ਪਾਸੇ ਮੇਰੇ ਮੁਰਸ਼ਦ ਰਜ਼ਾ ਦੀ ਨਲਾਇਨ ਇੱਕ ਪਾਸੇ ਜ਼ਿੰਦਾ ਸਲਾਮਤ ਰਹੋ ਬਸ ਰਾਜ਼ੀ ਹੋ ਗਏ ਕਿਉਂਕਿ ਅੱਜ ਉਹ ਰਾਤ ਜਿਸ ਰਾਤ ਵਿੱਚ ਅਲੀ ਉਹ ਬਤੂਲ ਦੀਆਂ ਧੀਆਂ ਯਤੀਮ ਹੋ ਗਈਆਂ ਮਜਲਸ ਮੁੱਕ ਸੀ ਤੁਸੀਂ ਬਾਈ ਇੱਜ਼ਤ ਤਰੀਕੇ ਆਪਣੇ ਪਰਦਾਦਾਰਾਂ ਨੂੰ ਨਾਲ ਲੈ ਕੇ ਆਪਣੇ ਬਿਸਤਰਿਆਂ 'ਤੇ ਆਰਾਮ ਕਰੇ ਸੋ ਮਿੰਬਰ ਦੀ ਇੱਜ਼ਤ ਦੀ ਕਸਮ ਅਲੀ ਦੀਆਂ ਧੀਆਂ ਕਈ ਵੇਲੇ ਕੋਈ ਸੱਜੇ ਆਉਂਦੀ ਕੋਈ ਖੱਬਿਓਂ ਧੀ ਅਲੀ ਦੀ ਮਾਂ ਫਿਜ਼ਾ ਕੋਲੋਂ ਆ ਕੇ ਇੱਕੋ ਮਿੰਨਤ ਕਰਦੀ ਹੈ ਮਾਂ ਫਿਜ਼ਾ ਇੱਕ ਗੱਲ ਦਾ ਜਵਾਬ ਦੇ ਮੈਨੂੰ ਦੱਸਾ ਤਾਂ ਸਹੀ ਜੋ ਮੈਂ ਪਿਓ ਨਾਲ ਅਲਾਵਣਾ ਕਿਵੇਂ ਫਰਮੈਂਦਨ ਤੂੰ ਦੱਸਾ ਮੈਂ ਕਿਹੜਾ ਹੀ ਪਿਓ ਨਾਲ ਬੋਲੀਆਂ ਬਸ ਜਵਾਨੋ ਸੋਹਣਾ ਹਾ ਹੁਸੈਨ ਦਾ ਪੁੱਤਰ ਅਲੀ ਅਕਬਰ ਕਿਉਂਕਿ ਭਾਈ ਉਹਨਾਂ ਹੁਕਮ ਦਿੱਤੇ ਜੋ ਹੁਸੈਨ ਦੇ ਉਸ ਪੁੱਤਰ ਦੀ ਸ਼ਹਾਦਤ ਬਿਆਨ ਕਰਨੀ ਜਿਹਦੀ ਭੈਣ ਨੂੰ ਇੰਤਜ਼ਾਰ ਹਾ ਜੋ ਮੇਰਾ ਫਿਰਾ ਆਸੀਂ ਤਾਂ ਮੈਂ ਫਿਰਾ ਦੇ ਹੱਥ ਚ ਗਾਨਾ ਬਣੇ ਸਾਂ ਮੇਰਾ ਬਿਰਾ ਆਸੀ ਤਾਂ ਮੈਂ ਬਿਰਾ ਨੂੰ ਪੱਲੋ ਬਣੇ ਸਾਂ ਰੋਵਣਾ ਹਰ ਕਈ ਆਪਣੀ ਅੱਖ ਬਤਾਸਤੇ ਆਦਤ ਨਹੀਂ ਮੈਂ ਕਿਹੜੇ ਕਹਿ ਦੀ ਮਿੰਨਤ ਨਹੀਂ ਕੀਤੀ ਘਰੋਂ ਟੁਰ ਆਏ ਮੈਜਨ ਤੂੰ ਬੇਵਾਰਸ ਨਹੀਂ ਮਿੰਬਰ ਦੀ ਇੱਜ਼ਤ ਦੀ ਕਸਮ ਕਿਤਾਬ ਵਾਲਾ ਲਿਖਦੇ ਜਿਹੜਾ ਮੋਮਨ ਘਰੋਂ ਟੁਰਦੇ ਨਾ ਤੇਰਾ ਔਰ ਮੇਰਾ ਚੌਥਾ ਇਮਾਮ ਰਾਤੀ ਰੋਂਦੇ ਤੇ ਮੋਮਿਨ ਦਾ ਦਰਵਾਜ਼ਾ ਖੜਕਾ ਕੇ ਆਦੇ ਇਮਾਮ ਵਰਗਾ ਟੁਰੇ ਫਲਾਂ ਜਾ ਫਲਾਂ ਮਕਾਮ ਤੇ ਅੱਜ ਮਜਲਸ ਹੁਸੈਨ ਇਮਾਮ ਫਰਮੈਂਦੇ ਜਿਤਨੇ ਜ਼ਿਆਦਾ ਲੋਕ ਇਕੱਠੇ ਹੋ ਸਨ ਉਤਨੀ ਜ਼ਿਆਦਾ ਮੇਰੀ ਲਾਡੀ ਜ਼ਹਰਾ ਰਾਜ਼ੀ ਹੋ ਸੀ ਮੈਂ ਕਿ ਬਹੁਤ ਸੋਹਣਾ ਹਾ ਹੁਸੈਨ ਦਾ ਪੁੱਤਰ ਅਲੀ ਅਕਬਰ ਕਿਤਨਾ ਸੋਹਣਾ ਹਾ ਉਤਨਾ ਹੁਸੈਨ ਨੂੰ ਢੇਰ ਪਿਆਰਾ ਹਾ ਜਿਤਨਾ ਹੁਸੈਨ ਨੂੰ ਢੇਰ ਪਿਆਰਾ ਹਾ ਉਤਨਾ ਨਾਨੇ ਦੀ ਉਮਤ ਘੋੜੇ ਤੋਂ ਔਖਾ ਲਾਏ ਜਵਾਨੋ ਪੁੱਤਰ ਦੀ ਤਿਆਰੀ ਕਰਵਾਈ ਸ ਤਿਆਰੀ ਕਰਵਾ ਕੇ ਨਾਵਾਂ ਕਦਮ ਅਕਬਰ ਚਾਹ ਕੰਡ ਪਿੱਛੋਂ ਆਵਾਜ਼ ਅਕਬਰ ਇੱਕ ਲਾਜ਼ਾ ਤੇਰੀ ਮਿੰਨਤ ਕਰਦਾ ਘੋੜਾ ਰੋਕ ਮੁੜ ਕੇ ਦੇ ਜਿਹੜੇ ਫਿਰਾਵਾਂ ਦੀ ਕਮਰ ਦਾ ਜ਼ੋਰ ਫਿਰਾ ਬੈਠਿਓ ਜਿਹੜਾ ਅਕਬਰ ਮੁੜ ਕੇ ਜਿੱਥੇ ਨਾ ਜਵਾਨੋਂ ਬਾਕਰ ਦਾ ਸਾਰਾ ਸੱਜਾ ਦੇ ਹੱਥ ਰੋ ਰੋ ਕੇ ਪਿਆ ਦੇ ਸੱਜ ਬਾਕਰ ਜਿਤਨਾ ਜਲਦੀ ਹੋ ਸਕਦੇ ਚਾਚੇ ਨੂੰ ਆਖ ਘੋੜਾ ਰੋਕ ਮੈਂ ਤੁਰ ਨਾ ਸਕਦਾ ਰੋ ਰੋ ਕੇ ਪਿਆ ਦੇ ਅਕਬਰ ਨੂੰ ਆਖ ਤੁਸਾਂ ਕਰ ਬਲਾ ਇੱਕ ਵਾਰ ਕੁਸਣੇ ਮੈਂ ਸ਼ਾਮ ਹਰ ਬਾਜ਼ਾਰ ਹਰ ਚੌਂਕ ਚ ਕੁਸ ਬਸ ਮਾਤਮੇ ਜਵਾਨੋ
ਫਿਰਾ ਫਿਰਾ ਨੁਹਾਨ ਲਾਇਆ। ਹੁਣ ਅਕਬਰ ਦੀਆਂ ਫੁੱਫੀਆਂ ਛੁੜੇਂਦੀਆਂ ਨੇ ਫਿਰਾ ਨਾ ਛੁੜੇਂਦੇ, ਮਾਵਾਂ ਛੁੜੇਂਦੀਆਂ ਨੇ ਫਿਰਾ ਨਾ ਛੁੜੇਂਦੇ। ਮਿੰਬਰ ਦੀ ਇੱਜ਼ਤ ਦੀ ਕਸਮ ਇਮਾਮ ਸਮਝ ਗਏ ਨੇ, ਅਕਬਰ ਮਰਵੇ ਸੀ ਜਾਂ ਕੋਈ ਬੀਬੀ ਪਰਦੇਦਾਰ ਮਰਵੇ ਸੀ। ਜਾਣੋ ਉਸ ਵੇਲੇ ਹੁਸੈਨ ਪੁੱਤਰ ਸੱਜਾਦ ਦੇ ਹੱਥ 'ਚ ਹੱਥ ਪਾ ਕੇ ਪਏ, ਫਰਮਾਉਂਦੇ ਨੇ ਸੱਜਾਦ ਹੱਥ ਛੋੜ ਦੇ ਕਰਬਲਾ ਨਹੀਂ ਤੇ ਸ਼ਾਮ ਵੰਜਣਾ ਹੈ। ਇਸ ਇਲਾਕੇ ਦਾ ਗੈਰਤਮੰਦ ਸ਼ੀਆ ਅੱਜ ਹੀ ਨਾ ਰੋਸੇ ਮਤ ਕੇ ਨਾ ਰੋਸੇ, ਜਿਹਦੇ ਕੋਲੋਂ ਔਲਾਦ ਨਹੀਂ ਔਲਾਦ ਮੰਗ ਲਵੇ, ਇਸ ਇਲਾਕੇ ਵਾਲਾ ਜਿਹਦੇ ਕੋਲੋਂ ਰਿਜ਼ਕ ਨਹੀਂ ਰਿਜ਼ਕ ਮੰਗ ਲਵੇ, ਜੋ ਅਲੀ ਦੀਆਂ ਧੀਆਂ ਯਤੀਮ ਹੋ ਗਈ। ਅੱਲਾਹ ਅਕਬਰ। ਮੈਂ ਜਾਣ ਯਾਰਵਾਂ ਕਦਮ ਅਕਬਰ ਦੇ ਘੋੜੇ 'ਚ ਆਇਆ ਜੋ ਰੁਕੇ, ਅਕਬਰ ਫਰਮਾਉਂਦੇ ਨੇ ਕਿਉਂ ਨਵੇਂ ਟੁਰਦਾ ਘੋੜਾ ਤੇ ਮੇਰੀ ਵੱਡੀ ਮਜਬੂਰੀ ਬਣ ਗਈ ਹੈ। ਜਿਹੜੇ ਨਿੱਕੀਆਂ ਭੈਣਾਂ ਦੇ ਫੇਰਾ ਬੈਠੇ ਹੋ, ਫਰਮਾਇੰਦਨ ਕਿਹੜੀ ਮਜਬੂਰੀ, ਫਰਮਾਇੰਦਨ ਮੇਰੇ ਕਦਮਾਂ ਵਾਲੇ ਪਾਸੇ ਦੇਖ। ਜਿਹੜਾ ਅਕਬਰ ਡਿੱਠੇ ਨਾ ਨਿੱਕੇ ਨੇ ਕੇ ਹੱਥ ਸੁੰਬਾਂ ਤੇ ਰੱਖੀ ਖੜੀ ਆਈ ਤੇ ਰੋ ਰੋ ਕੇ ਪਿਆ ਦੀ ਨ ਲੈ ਜਾਵੇ, ਮੈਂ ਜਾਣਦੀ ਹਾਂ ਜਿਹੜਾ ਵਹਿੰਦਾ ਦੀਨ ਦਾ ਵੱਲਦਾ ਕੋਈ ਨਹੀਂ। ਮੈਂ ਕਹਿ ਜਿਹਨਾਂ ਦੀਆਂ ਤਰੇ ਜਾਂ ਚਾਰ ਸਾਲ ਦੀਆਂ ਭੈਣਾਂ ਨੇ ਮਿੰਬਰ ਦੀ ਇੱਜ਼ਤ ਦੀ ਕਸਮ ਅਕਬਰ ਲਾਉਣ ਦਾ ਇਰਾਦਾ ਕੀਤੇ, ਇਵੇਂ ਨਿੱਕੇ ਨਿੱਕੇ ਹੱਥ ਬਣ ਕੇ ਪਿਆ ਦੀ ਲਾਉਣੇ ਨਾ, ਮੈਂ ਜਾਣਦੀ ਹਾਂ ਭੈਣਾ ਔਖਾ ਸਵਾਰ ਕਰਾਏ। ਫਰਮਾਇੰਦੇ ਨੇ ਲਵੇ ਨਹੀਂ ਮੈਂ ਵੇਖਦੀ ਰਹੀ ਆ ਤੈਨੂੰ ਫੁੱਫੀਆਂ ਔਖਾ ਸਵਾਰ ਕਰਾਇਆ। ਫਰਮਾਇੰਦੇ ਨੇ ਕਬੇਨ ਲਵਾਂ ਨਾ ਤੇ ਮਿਲ ਸੇ ਕਿਵੇਂ, ਫਰਮਾਇੰਦੇ ਨੇ ਮੈਂ ਵੇਖਦੀ ਰਹੀ ਆ ਕਹਿ ਤੇਰੀ ਲਾਂਦੀ ਮਸ ਚੁੰਮੀ, ਕਹਿ ਤੇਰੇ ਰੁਖਸਾਰ ਚੁੰਮੇ, ਫਰਮਾਇੰਦੇ ਨੇ ਕਹਿ ਤੇਰੇ ਹੱਥ ਚੁੰਮੇ। ਤੇਰੀ ਭੈਣ ਹੋਣ ਦੇ ਨਾਤੇ ਤੇਰੀ ਮਿੰਨਤ ਫਿਕਰ ਦੀਆਂ, ਪੈਰ ਰਕਾਬਾਂ ਚੋਂ ਕੱਢ ਮੈਂ ਪੈਰਾਂ ਤੇ ਬਹੁਤ ਸਾਰੇ ਵਾਂ। ਇਸ ਇਲਾਕੇ ਦਾ ਗੈਰਤਮੰਦ ਸ਼ੀਆ ਅਕਬਰ ਪਹਿਲਾ ਪੈਰ ਕੱਢੇ, ਇਵੇਂ ਪੈਰਾਂ ਤੇ ਬਹੁਤ ਸਾਰੇ ਕਿ ਪਈਆ ਦੀ ਹਿੱਸੇ ਵਾਲੀ ਭੈਣ ਸੁਖਰਾ ਦਾ ਬਹੁਤ ਸਹੀ, ਵੱਧ ਦੂਜਾ ਬਹੁਤ ਸਾਰੇ ਕਿ ਪਈਆ ਦੀ ਸ਼ਾਮ ਚ ਰੁੱਲ ਵੰਗਣ ਵਾਲੀ ਭੈਣ ਸਕੀਨਾ ਦਾ ਬਹੁਤ ਸਹੀ। ਰਾਜ ਰੁਨੇ ਅਕਬਰ ਦੇ ਰੋ ਕੇ ਪੈ ਫਰਮਾਇੰਦੇ ਨੇ ਸਕੀਨਾ ਮੇਰੀ ਤਰਫੋਂ ਜਦਾ ਮਦੀਨੇ ਜਾਵੇ ਨਾ ਭੈਣ ਪੈਗਾਮ ਉਹਨਾਂ ਕੁਝ ਵੀਂਦੇ ਜਿਨ੍ਹਾਂ ਵਾਪਸ ਵਤਨ ਤੇ ਵੰਜਣਾ ਹੋਵੇ, ਮੈਂ ਕੋਈ ਵਤਨ ਤੇ ਵੰਜਣਾ। ਤਵਜੋ ਮੇਰੇ ਆਲੇ ਪਾਸੇ ਕਰੇ ਮਾਹੌਲ ਫੜ ਆਪਣੇ, ਫਰਮਾਇੰਦੇ ਮੈਂ ਕੋਈ ਵਤਨ ਤੇ ਵੰਜਣਾ ਹੈ, ਮੈਂ ਤਾਂ ਸ਼ਾਮ ਸਿਮਣੇ। ਬਸ ਜਵਾਨੋ ਮੁਕਾਮ ਅਕਬਰ ਮੈਦਾਨ ਵਿੱਚ ਆਇਆ, ਸੋਹਣੀ ਜੰਗ ਵਦਾ ਕਰਦਾ ਇੱਕ ਬੇਦੀਨ ਤਨ ਲੇਖਿਆ ਦੇ ਅਕਬਰ ਤੂੰ ਜੰਗ ਵਦਾ ਕਰਦੇ ਉਹ ਵੇਖ ਤੇਰੀਆਂ ਫੁੱਫੀਆਂ ਨੂੰ ਫੁੱਫੀਆਂ ਦੇ ਖੈਮਾਂ ਨੂੰ ਅੱਗ ਲੱਗ ਗਈ ਹੈ। ਅਕਬਰ ਮੁੜ ਕੇ ਡਿੱਠੇ, ਅੱਲਾ ਦਰਜਾਤ ਬੁਲੰਦ ਕਰੇ, ਅਲਾਮਾ ਨਸੀਮ ਅਬਾਸ ਰਿਜ਼ਵੀ ਮਰਹੂਮ ਦੇ ਉਹ ਫਰਮਾਉਂਦੇ ਹੁੰਦੇ ਕਹਿੰਦੀ ਜੁਰਤ ਨਹੀਂ ਜੋ ਅਕਬਰ ਦੇ ਸਾਹਮਣੇ ਆ ਕੇ ਵਾਰ ਕਰੇਂਦਾ, ਇਸ ਇਲਾਕੇ ਲਵਾ ਦੇ ਨੇ ਜੋ ਵਾਰ ਬੇਦੀਨ ਕੀਤੇ ਜੋ ਅਕਬਰ ਤੋਂ ਜ਼ੀਨ ਛੁੱਟ ਗਈ। ਅਕਬਰ ਤੋਂ ਜ਼ੀਨ ਦਾ ਛੁੱਟਣਾ ਰਜਰੁਨ ਨੇ ਤੇ ਰੋ ਕੇ ਪਏ ਫਰਮਾਉਂਦੇ ਅਕਬਰ ਉਬਾਲੀ ਤਿਆਰੀ ਨਾ ਕਰੇ ਪਿਓ ਜ਼ਈਫੇ ਮੈਂ ਟੁਰ ਨਾ ਸਕਦਾ ਮੇਰਾ ਇੰਤਜ਼ਾਰ ਕਰੇ। ਇਸ ਇਲਾਕੇ ਵਾਲੇ ਇਹਨੂੰ ਖੈਮਾ ਚੋਂ ਹੁਸੈਨ ਨਿਕਲੇ ਇਹਨੂੰ ਅਕਬਰ ਜ਼ੀਨ ਤੋਂ ਜ਼ਮੀਨ ਤੇ ਆਏ। ਰੁਜ ਰੁਨ ਨੇ ਰੋ ਕੇ ਪਏ ਫਰਮਾਇੰਦੇ ਅਕਬਰ ਮੇਰੇ ਨਾਲ ਬੋਲ ਮੈਨੂੰ ਦਿਸਦਾ ਕੁਝ ਨਹੀਂ। ਇਸ ਇਲਾਕੇ ਵਾਲੋਂ ਜਿਨ੍ਹਾਂ ਦੇ ਜਵਾਨ ਅਕਬਰ ਜੇ ਪੁੱਤਰ ਮਰ ਜਾਵੇ ਉਹਨਾਂ ਫੁੱਫੀਆਂ ਨੂੰ ਨਜ਼ਰ ਕੁਝ ਨਹੀਂ ਆਉਂਦਾ। ਮਿੰਬਰ ਦੀ ਇੱਜ਼ਤ ਦੀ ਕਸਮ ਔਖੇ ਤੇ ਭਾਵੇਂ ਸੌਖੇ ਮੈਦਾਨ ਕਰਬਲਾ ਚਾਹੇ ਇਮਾਮ ਦਾ ਮੈਦਾਨ ਕਰਬਲਾ ਚਾਵਣਾ ਇੱਕ ਫਕੀਰ ਹੈ ਜਿਹੜਾ ਸਾਰੇ ਚਕਾਸੇ ਵਾ ਮਰਿੰਦੇ ਤੇ ਵਹਿਣ ਵਧਾ ਕਰਦੇ ਹੈ ਜਵਾਨ। ਇਮਾਮ ਫਰਮਾਇੰਦੇ ਨੇ ਤੂੰ ਹੀ ਕੋਈ ਜਵਾਨ ਮਰੇ ਵਧਿਆ ਤੇ ਮੇਰਾ ਨਾਂ ਜੈਂਦਾ ਹਾ ਤੇ ਸੋਹਣਾ ਬਹੁਆ। ਫਰਮਾਇੰਦੇ ਨੇ ਜੈਂਦਾ ਹਾ ਸੋਹਣਾ ਬਹੁਆ ਤੇ ਨਿਸ਼ਾਨੀਆਂ ਮਿਲਾ ਹੈ ਕੁਮੇ ਵਧਾ ਗੁਲੇਂਦਾ। ਫਰਮਾਇੰਦੇ ਨੇ ਕਿਹੜਾ ਸਾਵਾਂ ਸਮੰਦ ਘੋੜੇ ਤੇ ਸਵਾਰਾ ਗੁਲਾਬੀ ਪੱਗ ਬੱਧੀ ਹੋਈ ਹੈ, ਅੱਲਾ ਜਾਣੇ ਮਦੀਨੇ ਕੌਣ ਰਾਂਦੀ ਹੈ। ਇਸ ਮਦੀਨੇ ਵਾਲੇ ਪਾਸੇ ਮੂੰਹ ਕਰੇਂਦਾ ਰਜ ਰੋਂਦਾ ਤੇ ਰੋ ਰੋ ਕੇ ਆਦਾ ਤੰਗ ਲਹਾ ਫਿਰਾ ਨੂੰ ਬਰਛੀ ਖਾ ਗਈ ਹੈ। ਮਾਵਾਂ ਧੀਆਂ ਦੇ ਪਰਦੇ ਉਹਨੇ ਬਰਛੀ ਖਾ ਗਈ। ਫਰਮਾਇੰਦੇ ਨੂੰ ਮੇਰਾ ਪੁੱਤਰਾ ਫਕੀਰਾ ਦੇ ਗਰ ਤੇਰਾ ਹੱਥ ਮੈਂ ਤੇਰੇ ਨਾਲ ਰੁੱਸ ਪਿਆ। ਰਜ ਰੁਨੇ ਨੀ ਇਮਾਮ ਫਰਮਾਇੰਦੇ ਨੇ ਪੁੱਤਰੇ ਮੇਰਾ ਮਾਰਾ ਗਈ ਹੈ ਰੁੱਸ ਗਈ ਤੂੰ ਹੈ। ਰਜ ਰੁਨੇ ਇਮਾਮ ਦਰੋ ਕੇ ਪਏ ਫਰਮਾਇੰਦੇ ਨੇ ਪੁੱਤਰੇ ਮੇਰਾ ਮਾਰਾ ਗਈ ਹੈ ਰੁੱਸ ਗਈ ਤੂੰ ਹੈ। ਫਕੀਰਾ ਦਾ ਕਿਵੇਂ ਨਾ ਰੁੱਸਾ ਆਪਣੀ ਜਾਨ ਬਚਾਈਏ ਜਵਾਨ ਕੁਹਾਈ। ਉਸ ਵੇਲੇ ਫਰਮਾਇੰਦੇ ਨੇ ਅਗਰ ਜਵਾਨ ਨਕਵਾ ਵਹਾ ਮੇਰੇ ਨਾਮੇ ਦਾ ਦੀਨ ਨਾ ਬਚਦਾ। ਇਮਾਮ ਫਰਮਾਇੰਦੇ
ਮੰਗਣ ਮੇਰੇ ਨਾਨੇ ਦਾ ਦੀਨ ਨਾ ਬਚਦਾ ਫਕੀਰਾਂ ਦਾ ਤੂੰ ਜੁਆ ਦੇ ਮੇਰੇ ਨਾਨੇ ਦਾ ਦੀਨ ਨਾ ਬਚਦਾ ਤੂੰ ਦੱਸਾ ਤੂੰ ਕੋਈ ਹੁਸੈਨ ਹੈ ਉਸ ਲਈ ਇਮਾਮ ਰਜਰੁਨੰਦ ਰੋ ਕੇ ਪਿਆ ਦਿਨ ਮੈਨੂੰ ਗੱਲ ਮਿਲ ਲਾ ਮੈਨੂੰ ਸੁਜਾਣ ਉਹ ਅਕਬਰ ਦਾ ਬਾਬਾ ਹੁਸੈਨ ਮਾਇਆ ਫਰਮੈਨ ਮੇਰਾ ਅਕਬਰ ਲੈ ਗਏ ਔਖੇ ਤੇ ਭਾਵੇਂ ਸੌਖੇ ਪਿਓ ਪੁੱਤਰ ਦੀ ਲਾਸ਼ ਤੇ ਵਹਿਣ ਇੱਕਰ ਨੇ ਅੱਖ ਜਾਣੇ ਤੇ ਸ਼ਾਮ ਦੇ ਸਫੜਾਂ ਦੀ ਥੱਕੀ ਸਹਿਣ ਜਾਣੇ ਮੈਂ ਕਿਹਾ ਪਿਓ ਪੁੱਤਰ ਦੀ ਲਾਸ਼ ਤੇ ਆਏ ਇੰਜ ਆ ਕੇ ਬਹਿ ਗਏ ਜਿਵੇਂ ਨਮਾਜ਼ੀ ਤਸ਼ਹੁਦ ਚ ਬੰਦੇ ਫਰਮੈਨ ਅਕਬਰ ਗਰੀਬ ਸਮਝਾਈ ਫਰਮੈਨ ਬਾਬਾ ਕਿਵੇਂ ਆਦਨ ਪਹਿਲੇ ਉੱਠ ਕੇ ਇਸਤਕਬਾਲ ਕਰਦਾ ਮੈਂ ਅੱਜ ਇੱਕ ਹੱਥ ਨਾਲ ਸਲਾਮ ਕੀਤੇ ਆਦਨ ਕਿਵੇਂ ਚਾਹਵਾਂ ਦੂਜੇ ਹੱਥ ਲੈ ਜ਼ੁਲਮ ਦਾ ਸਮਾਨ ਹੈ ਅਕਬਰ ਦੀ ਸ਼ਹਾਦਤ ਆ ਰਹੀ ਤੇਰੀ ਮਿੰਨਤ ਕਰਾਂ ਤੇ ਆਪਣਾ ਮੁਕੱਦਰ ਹੈ ਰੋਸੀ ਉਹ ਬੰਦਾ ਜਿਨ੍ਹਾਂ ਸਦਾ ਜਿਨ੍ਹਾਂ ਨਾਲ ਸਦਾ ਤੱਕ ਰਿਸ਼ਤਾ ਹੋਇਆ ਮਿੰਬਰ ਦੀ ਇੱਜ਼ਤ ਦੀ ਕਸਮ ਰੋਜ ਰੁਨਣ ਤੇ ਫਿਰ ਮੈਂ ਕਿਵੇਂ ਚਾਹਵਾਂ ਮੇਰੇ ਹੱਥ ਲੈ ਜ਼ੁਲਮ ਦਾ ਸਮਾਨ ਹੈ ਮਿੰਬਰ ਦੀ ਇੱਜ਼ਤ ਦੀ ਕਸਮ ਇਮਾਮ ਫਰਮੈਨ ਮੈਨੂੰ ਸਮਝਾਉਣ ਮੈਂ ਕੋਈ ਇਬਰਾਹੀਮ ਹਾਂ ਫਰਮੈਨ ਹੱਥ ਚਾਹ ਮੇਰਾ ਦਿਲ ਲੈ ਜੋ ਮੈਂ ਬਰਛੀ ਕੱਢਾਂ ਇਸ ਇਲਾਕੇ ਲਓ ਮੈਂ ਕਿਵੇਂ ਬਹਿ ਗਏ ਜਿਵੇਂ ਨਮਾਜ਼ੀ ਤੇ ਸ਼ਹਦ ਚ ਬੰਦਾ ਸਜਾਦ ਸ਼ਬੀਰ ਪੁੱਤਰ ਅਕਬਰ ਦੀ ਬਰਛੀ ਚ ਪਏ ਪਹਿਲਾ ਹਿਲਾਵਰ ਤੇ ਜ਼ਮੀਨ ਹਲਗੀ ਦੂਸਰਾ ਹਿਲਾਵਰ ਤੇ ਆਸਮਾਨ ਹਲਗੀ ਤੀਸਰਾ ਹਿਲਾਵਰ ਸ਼ਬੀਰ ਦਿੱਤੇ ਅਕਬਰ ਦੇ ਲਬਲੇ ਨੇ ਆਵਾਜ਼ ਆਈ ਬਾਬਾ ਮੈਂ ਨਹੀਂ ਜ਼ਮੀਨ ਪਈ ਹਲਦੀ ਫਰਮਾਇਆ ਮੇਰਾ ਲਾਲ ਜ਼ਮੀਨ ਨਹੀਂ ਅਰਸ਼ ਖੁਦਾ ਪਿਆ ਹਲਦੇ ਰੋ ਰੋ ਗਿਆ ਦਿਨ ਵੇਖ ਮੇਰੀਆਂ ਫੁੱਫੀਆਂ ਦਰਵਾਜ਼ੇ ਤੇ ਆ ਗਈਆਂ ਮੈਨੂੰ ਮਿੰਬਰ ਦੀ ਸਾਡੀ ਕਸਮ ਚੌਥਾ ਇਲਾਵਾ ਸ਼ਬੀਰ ਦਿੱਤੇ ਅਕਬਰ ਦੇ ਸੀਨੇ ਤੇਰੇ ਹੱਥ ਨੇ ਜਿਹੜਾ ਅਕਬਰ ਦਾ ਸੀਨਾ ਮਲ ਲਗਭ ਇਮਾਮ ਫਰਮਾਇਆ ਕੌਣ ਹੈ ਜਿਹੜਾ ਮੇਰੇ ਪੁੱਤਰ ਦਾ ਸੀਨਾ ਪਿਆ ਮਲਦਾ ਹੌਲੇ ਹੌਲੇ ਆਵਾਜ਼ ਆਈ ਸੁਣਿਆ ਮੈਂ ਮੁਹੰਮਦ ਦੀ ਉਹ ਦਿਨ ਮੈਂ ਸੁਣਾਇਆ ਜੋ ਦਾਦੀਆਂ ਨੂੰ ਪੋਤਰ ਜੀ ਕਰਾ ਨੌਕਰਾ ਲੱਖ ਲੱਖ ਵਾਰਾ ਥਾਂ ਮਾਵਾਂ ਧੀਆਂ ਦੇ ਪੜਦੇ ਉਹਨੇ ਸਿਵਾਏ ਗਮ ਆਲੇ ਮੁਹੰਮਦ ਦੇ ਕੋਈ ਗਮ ਨਾ ਵੇਖੋ ਮਿੰਬਰ ਦੀ ਸਾਡੀ ਕਸਮ ਪੰਜਵਾਂ ਇਲਾਵਾ ਸ਼ਰੀਰ ਦਿੱਤੇ ਅਕਬਰ ਦੇ ਲਾਭ ਹੱਲੇ ਨੇ ਆਵਾਜ਼ ਕੋਈ ਨਹੀਂ ਆਇਆ ਇਮਾਮ ਫਰਮਾਇਆ ਅਕਬਰ ਲਾਲ ਕੋਈ ਗੱਲ ਕਰਨਾ ਚਾਹੁੰਦਾ ਜੀ ਬਾਬਾ ਦੇ ਨਾ ਆਖਣਾ ਅਕਬਰ ਕੀ ਆਖਣਾ ਚਾਹੁੰਦਾ ਜਿਤਨੇ ਬੰਦੇ ਆਪਣੇ ਆਪ ਨੂੰ ਹਲਕੇ ਦਾ ਮਾਤਮੀ ਸਮਝਦੇ ਹੋ ਮੇਰੇ ਵਾਲੇ ਪਾਸੇ ਰੱਖਿਆ ਇਸੇ ਦੇ ਰਸੂਲ ਦੀ ਕਸਮ ਆਦਮ ਜਿਵੇਂ ਤੁਸਾਂ ਪੈ ਕਰਦੋ ਇਵੇਂ ਕੋਈ ਨੇਸ ਨਿਕਲਣਾ ਅਕਬਰ ਕਿਵੇਂ ਨਿਕਲ ਸੀ ਆਦਮ ਬਾਬਾ ਦੋਵੇਂ ਹੱਥ ਮਗਰ ਸੀਨੇ ਤੂੰ ਚਾਲ ਅਕਬਰ ਮੈਂ ਚਾਲ ਆਦਮ ਬਾਬਾ ਦੋਵੇਂ ਸਾਨੂੰ ਮਗਰ ਸੀਨੇ ਤੇ ਚੜਾ ਕਰ ਅਕਬਰ ਦੇ ਪਿਓ ਦੋਵੇਂ ਸਾਨੂੰ ਸੀਨੇ ਤੇ ਰੱਖੇ ਲਾ ਹੁਣ ਵੀ ਲਾਇਆ ਤੇਲਾ ਜ਼ੋਰ ਲਾਇਆ ਕੱਲੀ ਬਰਛੀ ਨਹੀਂ ਜਵਾਨ ਦਾ ਜਿਗਰ ਬਾਹਰ ਆਇਆ ਰੱਦ ਚਸ਼ਮਾ ਬਣ ਕੇ ਬਹਿਰ ਆਈ ਇਮਾਮ ਇਰਾਦਾ ਕੀਤਾ ਜੋ ਮੈਂ ਜ਼ਮੀਨ ਤੇ ਸੱਜ ਦੇਵਾਂ ਕੋਸ਼ਿਸ਼ ਕਰਦਾ ਮੈਂ ਮਾਵਾਂ ਧੀਆਂ ਦੇ ਪੁਰਦੇ ਨੇ ਸਿਵਾਏ ਗਮੇ ਆਲੇ ਮੁਹੰਮਦ ਕੋਈ ਗਮ ਨਾ ਵੇਖ ਪਿਓ ਪੁੱਤ ਨੂੰ ਚਾਇਆ ਹਾਂ ਨਾ ਲਾਇਆ ਤੁਰਦਾ ਇੱਕ ਕਦਮ ਆ ਚੁੰਮਦਾ ਕਈ ਕਈ ਵਾਰੀ ਰੋ ਰੋ ਕੇ ਪਿਆ ਦਿਲ ਮੇਰਾ ਲਾਲ ਤਬੀਅਤ ਕੀ ਹਾਲੀ ਵੀ ਬਾਬਾ ਮੈਨੂੰ ਖੈਰ ਭਈ ਜਾਨਾ ਵਾ ਕਦਮ ਸ਼ਰੀਰ ਚ ਯਾ ਕਿ ਅਕਬਰ ਦਾ ਸਰ ਹੁਸੈਨ ਦੇ ਮੋਢੇ ਤੋਂ ਲੱਗਣ ਲੱਗ ਪਈ ਹੈ ਅਗਲੇ ਸਫ਼ਰ ਸ਼ਰੀਰ ਇੰਜ ਕੀਤੇ ਜਿਵੇਂ ਕਾਰੀ ਕੁਰਾਨ ਜੰਗਲ ਰੋ ਰੋ ਕੇ ਪਿਆ ਦਿਲ ਅਕਬਰ ਦੀਆਂ ਫੁੱਫੀਆਂ ਅਕਬਰ ਦੀਆਂ ਮਾਵਾਂ ਜਲਦੀ ਆਵੋ ਮੇਰਾ ਅਕਬਰ ਲਹਵੇ ਦਾ ਮਹਿਮਾਨ ਹਰ ਬੀਬੀ ਜੋ ਪਰਦੇਦਾਰ ਅਕਬਰ ਦੀ ਲਾਸ਼ ਤੇ ਆਈਏ ਅਕਬਰ ਦੀ ਮਾਂ ਲੈਲਾ ਦੀ ਕਿਹੜੀ ਹਾਲਤ ਕਈ ਵੇਲੇ ਸੱਜੇ ਛੁੜਦੀ ਆਈ ਤੇ ਕਈ ਵੇਲੇ ਖੱਬੇ ਜਨਾਬੇ ਫਿਜ਼ਾ ਫਰਮੈਨ ਅਕਬਰ ਦੀ ਮਾਂ ਕਿਹ ਪਈ ਬੋਲੇ ਦੀ ਰਾਜ ਰੁਨੀ ਤੇਰਾ ਗਿਆ ਦੀ ਕੋਸ਼ਿਸ਼ ਕਰਦਾ ਆਵੇ ਮਾਵਾਂ ਧੀਆਂ ਦੇ ਪਰਦੇ ਨੇ ਸਿਵੇ ਗਮ ਆਲੇ ਮੁਹੰਮਦ ਕੋਈ ਗਮ ਨਾ ਵੇਖੋ ਭਾਈ ਜਾਨ ਹਰ ਬੀਬੀ ਜੋ ਪਰਦੇਦਾਰ ਅਕਬਰ ਦੀ ਲਾਸ਼ ਤੇ ਵਹਿਣ ਗਈ ਤੇ ਅਕਬਰ ਦੀ ਮਾਂ ਜ਼ੈਨਬ ਦੀ ਕਿਹੜੀ ਹਾਲਤ ਉੱਥੋਂ ਆਈਏ ਜਿੱਥੋਂ ਫਿਰਾ ਬੈਠ ਰੋਂਦੇ ਸ ਤੇ ਰੋ ਰੋ ਕੇ ਪਿਆ ਦੀਏ ਜ਼ਹਰਾ ਦਾ ਜਾਇਆ ਅੱਲਾ ਵਸਾਇਆ ਅਕਬਰ ਦੇ ਸੀਨੇ ਤੋਂ ਜ਼ਰਾ